वेली यार कमिंग सून आई दी वीडियो फुल वीडियो देवांगे तुहानू बहुत जल्दी ते चैनल सबसक्राइब करके रखो बाद में पहुंचे हाँ टवाड़ा दी एजेंसी ते एक फॉर्चूनर खड़ी आई थी अपने लिए फॉर्चूनर मैं चेंज करना। हाँ जी सत श्री अकाल जी होर सुनाओ की हाल चाल आ ते नवे व्लॉग दे विच तुहाडा फेर स्वागत है ना। ते दो तीन दिन पहले व्लॉग कोई नहीं बनाया ते ना ही व्लॉग आया है ना। ते अज दा टूर अपना फेर हैगा जी लंबा आपां चले हाँ हुण कोटकपुरे कोटकपुरे तो जाना बठिंडे बठिंडे तो जाना गिद्दड़बाह फिर मलोट वाली साइड नूं तो शायद आउंदे फिर एक साइड विजिट हैगी जी फिरोजपुर शायद वह भी कर लिया ना। तो चलो चलते तो जुड़े रहे व्लॉग के नाल कुछ इंट्रस्टड होगा तो जो कोई कोटियां वधिया हुई जो कुछ दी दिखाने वाले हुई तो भी तुहानूं दिखावांगे चार पाँच साइड से आप विजिट करनी है तो जुड़े रहे व्लॉग के नाल। तो ठीक है जी व्लॉग चंगा लगा शेयर जरूर करते करो तो चैनल जरूर सबसक्राइब कर लो। तो चलो चलते पहले फिर आप कोटकपुरे कोटकपुरे वाली साइड विजिट करते हैं तो फिर मिलते हैं आप। वेली यार कमिंग सून आई दी वीडियो फुल वीडियो देवांगे तुहानूं बहुत जल्दी ते चैनल सबसक्राइब करके रखो बाद में। वेख लो कोठी उधर वेली है। हाँ जी जी ये हवेली देख रहे थे हैगी जी नीयर कोटकपुरा है तो बड़ी जल्दी ये तुहानूं फाइनल वीडियो भी दिखावांगे। इत्थे आपां चार किचनां लगनियां डबल हवेली बनी है दो पोर्शन तो चार किचनां इत्थे अपनी है जी तो चार किचनां लाउणियां वा प्लस तुहानूं इहदी जल्दी आपां वीडियो भी फाइनल दिखावांगे जदों किचनां लावांगे। तो जुड़े रहो ब्लॉग दे नाल बहुत वधिया हवेली बनी है ना पूरे पुराने स्टाइल च ना जिवें कह लईए तो बनी भी इस तरीके ना कि मैनूं लगदा कि डेढ़ दो सौ साल पता नहीं इहनूं रख लो खराब नहीं होगी तो चंगे डिजाइन जून वधिया चंगे तरीके ने बनी सारी कल कल इनफोरमेशन दे मैं खर्चा भी तुहानूं दसां किन्ना लगा। तो नैक्सट वीडियो जो बनावे आप कमिंग सून करा जल्दी बहुत तो चलो ठीक है हम आप जाना जी बठिंडे वाले एरिए पहुँच गए गिद्दड़बाह। तो गिद्दड़बाह कोठी की जी लोकेशन आ इत्थे ये हो सकती नाल दी भी हो सकती वैसे तो यही लगती है ये जी कोठी नवी बनती पी बाकी पता लग जूगा जो आऊगा बई। फॉर्चूनर से नवा मैसेज आ गया है तो 2400 किलोमीटर ही तुहाडी गड्डी चलनी मुड़ के नहीं चलनी बंद हो जानी आ एक बत्ती दी नहीं इधर देख तुम ये ए डबल्यू ये ना जिन्हों आप पंजाबी जी यूरिया कह देंगे वो पैंता वा तो 2400 दिखाऊँ या कहते हैं 7-800 किलोमीटर चलूगी मैं पिछले जो भी पवाया से ए डबल्यू पर फिर ए डबल्यू पाना पैना होने दे। चलो वधिया वेख सर्विस हजे तो 8000 होने वाली है अज हो ही जाऊगी 8800-8200 फिर सर्विस भी अजे तो नहीं होनी चल ए डबल्यू पहले पवा देंगे फिर गड्डी जी ए डबल्यू की वार्निंग आ गई ए डबल्यू की वार्निंग तो मगरों 2400 किलोमीटर इन्होंने मैसेज दे दिया पर मैंने पता कि 2400 नहीं चलनी ये मसा 7-800 किलोमीटर चलूगी ये पाना ही पैना वा तो जे आप मान लो ए डबल्यू नहीं पाते फिर की होंगे वा ए डबल्यू ना पाना गड्डी का इंजन स्टार्ट नहीं होंगे जे तो गड्डी स्टार्ट आ जो वार्निंग तो उपर भी लंघ गए जो 2400 किलोमीटर या 700 किलोमीटर जिन्हें भी है इन्होंने दसिया वो 19 किलोमीटर तो उपर लंघ गई मतलब 2400 दस दिया ये 2450 हो गई या 2400 तो 1 किलोमीटर के उत्ते हो गई तो जे गड्डी आप करती बंद तो गड्डी दोबारा स्टार्ट नहीं होंगी जिन्हें भी ए डबल्यू पैंता वा गड्डिया के इन सेम प्रॉब्लम रही जी नवी आई हैं BH6 इंजन है तो ए डबल्यू इन्हें पैंता वा ए डबल्यू तो कहने का मगर भाई ए डबल्यू तो बिना चलनिया नहीं गड्डिया है। तो चलो हूँ आप सैड जी तुम देखनी थी देख ली है जी ये गिद्दड़बाह अपनी सैड हूँ आप चल रहे चले हाँ मलोट वालों मलोट मुकसर थोड़ा जो है अद्धे पौने घंटे का रस्ता बाकी बई देव देव कराई वाले तो है ना कराई वाले तो बई का पिंड आते हैं तुम्हें पता सैकलिंग करते हैं बहुत जिन्हें घुद्दे रही है अमृतपाल घुद्दा तो देव इकट्ठे होंगे आ जिन्होंने कई ने वीडियो वेखिया होने नहीं जिन्होंने वेखिया उन्होंने पता ही है ना कमेंट करके जरूर दस्यो तो बाकी बई हरी वधिया नेचर वधिया मिले मुड़े है ना आप 10-15 मिनट चलो विआह से आप बड़ा टाइम नहीं लिया 15 मिनट लिया पर बई ने विआह तो चाह चू पिया के पकौड़े खवा के फिर घलिया है ना। चलो बई का धन्यवाद तो हूँ आप जाना जी औलख औलख वाले पास निकलते हैं ना अपन साइड विजिट करना हवेली
ਇੱਕ ਇਹ ਹਵੇਲੀ ਇੱਕ ਤੁਹਾਨੂੰ ਇਹ ਹਵੇਲੀ ਵਿਖਾਈ ਹੈ ਨਾ ਇਹ ਕੋਈ ਹੁਣੀ 100-150 ਸਾਲ ਪੁਰਾਣੀ ਕਿਸੇ ਦੀ ਹੈ ਨਾ ਇਹ ਪਿੰਡ ਕਿਹੜਾ ਸੀਗਾ ਸਿਉਂਕੇ ਪਿੰਡ ਆ ਜੀ ਜਿੱਥੇ ਗੁਰਦੁਆਰਾ ਇੱਥੇ ਆਪਾਂ ਵਿਜਿਟ ਕਰਨੀ ਸੀ ਇੱਕ ਕਿਚਨ ਵੇਖਣੀ ਸੀ ਉਹ ਵੇਖ ਕੇ ਚੱਲੇ ਹਾਂ ਹੁਣ ਆਪਾਂ ਸਿਉਂਕੇ ਪਿੰਡ ਵੇਖੀ ਅਸੀਂ ਸਫ਼ਰ ਕਰ ਰਹੇ ਹਾਂ ਜੀ ਮਾਲਵੇ ਦੇ ਪਿੰਡਾਂ ਵਿੱਚ ਹੈ ਨਾ ਕਰਾਈ ਗਏ ਸੀਗੇ ਔਲਖ ਗਏ ਸੀਗੇ ਮੁਕਤਸਰ ਏਰੀਆ ਕਵਰ ਕਰ ਰਹੇ ਹਾਂ ਅੱਜ ਸਾਰੇ ਪਿੰਡ ਵਧੀਆ ਘਰ ਘੁਰ ਸੋਹਣੇ ਬਣੇ ਏਰੀਏ ਦੇ ਵੀ ਏਡੀ ਗੱਲ ਨਹੀਂ ਹੈਗੀ ਪਰ ਥੋੜ੍ਹਾ ਜਿਹਾ ਜਿਵੇਂ ਅਸੀਂ ਸਾਨੂੰ ਪਤਾ ਹੀ ਆ ਕਿ ਦੁਆਬੇ ਏਰੀਏ ਤੋਂ ਲੈ ਕੇ ਹੈ ਨਾ ਮੰਨ ਲਓ ਹਿਮਾਚਲ ਜਿੱਥੋਂ ਸ਼ੁਰੂ ਹੁੰਦਾ ਪਠਾਨਕੋਟ ਤੋਂ ਲੈ ਕੇ ਇੱਧਰ ਤੱਕ ਸਫ਼ਰ ਕੀਤਾ ਵਾ ਹੈ ਨਾ ਜਿਹੜੀਆਂ ਉੱਧਰਲੇ ਪਿੰਡ ਆ ਉਹਦੇ 'ਚ ਥੋੜ੍ਹਾ ਜਿਹਾ ਇਹ ਆ ਕਿ ਰੋਡ ਰਾਡ ਜ਼ਿਆਦਾ ਵਧੀਆ ਬਣੇ ਲੱਕੜ ਵਾਲੇ ਦੇ ਕੋਲੇ ਫਿਰਦੇ ਆ ਜੀ ਆਹ ਦੇਖ ਲਓ ਲੱਕੜ ਵਾਲਾ ਅਸੀਂ ਤਾਂ ਮਿਸਤਰੀ ਹਾਂ ਬਾਈ ਆਪਣਾ ਤਾਂ ਕੰਮ ਆ ਨਾ ਇਹ ਆਹ ਪਿੰਡ ਦਾ ਨਾਮ ਤਾਂ ਨਹੀਂ ਹੈ ਜਿੱਥੇ ਆਪਾਂ ਫਿਰਦੇ ਹਾਂ ਅਤੇ ਬਾਕੀ ਚਲੋ ਠੀਕ ਆ ਬਾਕੀ ਵਧੀਆ ਵਾ ਪਿੰਡ ਸੋਹਣੇ ਬਣੇ ਕੋਠੀਆਂ ਕੜੀਆਂ ਇੱਧਰ ਵੀ ਚੰਗੀਆਂ ਬਣੀਆਂ ਵੀ ਜਿਵੇਂ ਆਹ ਦਿਖਾਵਾਂ ਮੈਂ ਤੁਹਾਨੂੰ ਮੇਨ ਉਹੀ ਗੱਲ ਸਾਨੂੰ ਤਾਂ ਕੋਠੀਆਂ ਹੀ ਦਿਖਣੀਆਂ ਹੁੰਦੀਆਂ ਜਿੱਥੇ ਜਾਣੇ ਆ ਨਾ ਕਿਸੇ ਦੀ ਬਣੀ ਆ ਕੀ ਬਣਾਇਆ ਨਵਾਂ ਕੀ ਕਰਾਇਆ ਆਹ ਦੇਖੋ ਕੋਠੀ ਬਣੀ ਨਾ ਥੱਲੇ ਦੁਕਾਨਾਂ ਬਣਾਈਆਂ ਨਾਲੇ ਜਗਾੜ ਦਾ ਨਾਲੇ ਉੱਤੇ ਵਧੀਆ ਨਾ ਨਾਲੇ ਪੁੰਨ ਨਾਲੇ ਫਲੀਆਂ ਵਾਲੀ ਗੱਲ ਹੈ ਨਾ ਬਾਕੀ ਚਲੋ ਚੱਲਦੇ ਆਪਾਂ ਇੱਕ ਆਹ ਕੋਠੀ ਇੱਧਰ ਬਣੀ ਆ ਕੋਠੀਆਂ ਵੇਹਦੇ ਫਿਰਦੇ ਸਰਕਾਰੀ ਸਕੂਲ ਮੁਕਤਸਰ ਮੰਦੋਟ ਕੇ ਕੀ ਲਿਖਿਆ ਗਿਆ ਲਿਖਿਆ ਸੀ ਯਾਰ ਲਿਖਿਆ ਮਗਰ ਉਹ ਦੋਟ ਆਉਂਦਾ ਸੀਗਾ ਕੋਟ ਆਉਂਦਾ ਸੀਗਾ ਪਤਾ ਨਹੀਂ ਕੀ ਆਉਂਦਾ ਸੀ ਨਾ ਚਲੋ ਕੋਈ ਨਹੀਂ ਜੇ ਕੋਈ ਲੱਕੜ ਵਾਲੇ ਨੇੜੇ ਏਰੀਆ ਦਾ ਹੈਗਾ ਤਾਂ ਭਾਈ ਦੱਸ ਸਕਦਾ ਵੀ ਲੱਕੜ ਵਾਲੇ ਦੇ ਨੇੜੇ ਕਿਹੜਾ ਪਿੰਡ ਇਹ ਬੋਰਡ ਆ ਗਿਆ ਤੁਹਾਨੂੰ ਮੈਂਸ਼ਨ ਕਰ ਦਿੰਦੇ ਹਾਂ ਆਪਾਂ ਵੀ ਕਿਹੜਾ ਪਿੰਡ ਸੀ ਇਹ ਕੋਸ਼ਿਸ਼ ਤਾਂ ਪੂਰੀ ਇਹੀ ਕੀਤੀ ਇਹਦੇ ਕਹਿੰਦਾ ਜ਼ੋਰ ਲਾ ਕੇ ਪੜ੍ਹਨ ਦੀ ਲੰਘ ਗਿਆ ਇੱਥੋਂ ਵੇਖ ਲਈਏ ਨੈੱਟ ਤੋਂ ਕਿਹੜਾ ਸੀ ਛੱਪੜ ਤੋਂ ਪਛਾਣੋ ਜੀ ਹੋਵੇ ਕੋਠੀਆਂ ਚੰਗੀਆਂ ਹੀ ਯਾਰ ਪਿੰਡ ਪੂਰਾ ਲੈਂਡਲਾਰਡ ਪਿੰਡ ਹੈ ਚਲੋ ਠੀਕ ਹੈ ਚੱਲਦੇ ਹਾਂ ਫਿਰ ਅੱਗੇ ਹੁਣ ਆਪਾਂ ਇਹ ਕੋਠੀ ਉਹ ਬਾਰ ਬਾਰ ਪਹੁੰਚ ਗਏ ਹਾਂ ਜਿਹੜਾ ਮਲੋੜ ਤੋਂ ਰੋਡ ਆਉਂਦਾ ਮੁਕਤਸਰ ਨੂੰ ਉਹਦੇ 'ਤੇ ਨਲਕੇ ਨਹਿਰਾਂ ਦੇ ਨਾਲ ਮਿੱਠੇ ਪਾਣੀ ਵਾਲੀ ਹੈ ਨਾ ਇਹ ਇੱਧਰ ਅਜੇ ਵੀ ਚੱਲਦਾ ਵਾ ਮਾਲਵੇ ਏਰੀਏ ਦਾ ਪਾਣੀ ਵਾਕਈ ਯਾਰ ਬਹੁਤ ਖਰਾਬ ਹੈ ਨਾ ਇਹ ਕਲਰ ਸੋਰੇ ਵਾਲਾ ਪਾਣੀ ਆ ਅਤੇ ਨਹਿਰਾਂ ਦੇ ਜਿੱਥੇ ਨਹਿਰਾਂ ਹੁੰਦੀਆਂ ਜਿਵੇਂ ਨਹਿਰ ਇਹਦੇ ਨੇੜੇ ਨੇੜੇ ਪਾਣੀ ਸਾਰਾ ਮਿੱਠਾ ਹੁੰਦਾ ਹੈ ਨਾ ਅਤੇ ਆਪਾਂ ਮੁਕਤਸਰ ਦੇ ਬਿਲਕੁਲ ਨੇੜੇ ਹਾਂ ਜੀ ਹੈ ਨਾ ਹੁਣ ਅਤੇ ਥੋੜ੍ਹੇ ਸ਼ਹਿਰ 'ਚ ਆਪਾਂ ਲੰਘ ਗਏ ਮੁਕਤਸਰ ਸ਼ਹਿਰ ਆਪਾਂ ਪਹੁੰਚ ਗਏ ਮੁਕਤਸਰ ਸ਼ਹਿਰ ਮੁਕਤਸਰ ਅਤੇ ਇੱਥੋਂ ਆਪਾਂ ਹੋ ਜਾਣਾ ਜੀ ਫਿਰੋਜ਼ਪੁਰ ਵੱਲ ਨੂੰ ਹੈ ਨਾ ਚੌਂਕ ਆ ਗਿਆ ਇੱਕ ਮੈਂ ਤੁਹਾਨੂੰ ਮੁਕਤਸਰ ਸ਼ਹਿਰ ਵਿਖਾ ਦਿਆਂ ਮੁਕਤਸਰ ਵਾਲਿਆਂ ਦਾ ਦਿਲੋਂ ਧੰਨਵਾਦ ਆ ਜੀ ਸਾਨੂੰ ਬੁਲਾਉਣ 'ਤੇ ਇਹ ਆਈਏ ਕਿ ਸ਼ਹਿਰ ਮੁਕਤਸਰ ਦੀਆਂ ਗੱਲਾਂ ਹੈ ਨਾ ਵਨਸਵਨੀਆਂ ਗੱਲਾਂ ਅਤੇ ਨਾਲ ਫਰੂਟ ਵਾਲੀਆਂ ਦੁਕਾਨਾਂ ਇਹ ਰੋਡ ਹੈਗਾ ਜੀ ਆਪਣਾ ਮੁਕਤਸਰ ਤੋਂ ਜਿਹੜਾ ਜਾਂਦਾ ਵਾ ਫਿਰੋਜ਼ਪੁਰ ਨੂੰ ਵਾਇਆ ਸਾਦਕ ਅਤੇ ਇਹਦੇ ਰੋਡ ਸਾਰਾ ਖੱਡਿਆਂ ਵਾਲਾ ਰੋਡ ਵੱਜਦਾ ਇਹਦੇ ਇਹ ਵੀ ਰੋਡ ਦਾ ਬੁਰਾ ਹਾਲ ਹੀ ਆ ਇਹ ਇੱਕ ਰੋਡਾਂ ਦੇ ਇਹਨਾਂ ਮਾਲਵੇ ਦੇ ਹੋਰ ਚੱਕਰ ਆ ਇਹ ਆਪਣੇ ਤਾਂ ਜੇ ਉੱਧਰਲੇ ਏਰੀਏ 'ਚ ਜਾਈਏ ਤਾਂ ਹੋਰ ਵੀ ਕਈ ਦਰਖਤ ਮਿਲ ਜਾਂਦੇ ਇੱਥੇ ਇਕੱਲੀਆਂ ਪਹਾੜੀ ਕਿੱਕਰਾਂ ਮਿਲਣੀਆਂ ਤੁਹਾਨੂੰ ਹੋਰ ਕੋਈ ਨਹੀਂ ਮਿਲਦਾ ਜਾਂ ਵੱਧ ਤੋਂ ਦਸ਼ਮਜਦਾ ਅਜੇ ਤਾਂ ਕਿਤੇ ਨਾ ਕਿਤੇ ਭੁੱਲਿਆ ਚੁੱਕਿਆ ਜ਼ਿਆਦਾਤਰ ਪਹਾੜੀ ਕਿੱਕਰਾਂ ਹੀ ਆ ਇਸ ਰੋਡ ਦੇ ਉੱਤੇ ਦੇਖੋ ਲੈ ਲੱਗਦਾ ਨਾ ਜਿਵੇਂ ਹੁਣ ਰੋਡ ਦੀ ਵੀਡੀਓ ਵੇਖ ਲਓ ਜਿਵੇਂ ਰਾਜਸਥਾਨ 'ਚ ਫਿਰਦੇ ਹੁੰਦੇ ਆ ਰਾਜਸਥਾਨ 'ਚ ਵੀ ਸੇਮ ਹੀ ਹੁੰਦਾ ਕਨਸੈਪਟ ਇੱਦਾਂ ਦੇ ਪਹਾੜੀ ਕਿੱਕਰਾਂ ਵਾਲਾ ਮੈਂ ਕਿਹਾ ਜੇ ਗੱਲ ਕਰੀਏ ਆਪਾਂ ਮੁਕਤਸਰ ਤੋਂ ਫਿਰੋਜ਼ਪੁਰ ਰੋਡ ਦੀ ਜੇ ਪੰਜਾਬ ਦੇ ਗਿਣਵੇਂ ਚੁਣਵੇਂ ਸਿਰੇ ਦੇ ਰੋੜਾਂ 'ਚ ਮੰਨੇ ਜਾਓ ਸਿਰੇ ਦੇ ਮਤਲਬ ਇਹ ਨਹੀਂ ਕਿ ਵਧੀਆ ਗੱਡੀ ਦੇ ਹਿਸਾਬ ਲਾ ਲਓ ਵੀ ਤੁਹਾਨੂੰ ਕੀ ਹਾਲ ਹੈ ਇਹਦਾ ਜਿਹੜੀ 20 ਕਿਲੋਮੀਟਰ ਦੀ ਵਾਟ ਉਹ ਘੰਟੇ 'ਚ ਪੈ ਰਹੀ ਇੱਥੇ ਪਤਾ ਨਹੀਂ ਇੱਧਰ ਦੀ ਮੰਤਰੀ ਮੁੰਤਰੀ ਨਹੀਂ ਲੰਘਦਾ ਕਰੇ ਮੈਨੂੰ ਪਤਾ ਨਹੀਂ ਲੱਗਦਾ ਹੈ ਨਾ ਵੀ ਇੱਧਰ ਦੀ ਆ ਵੀ ਰੋਡ ਹੈਗਾ ਵਾ ਇੱਕ ਮੈਂ ਲੱਗਦਾ ਉੱਥੋਂ ਦੀ ਪਾਸੇ ਪੂਸੇ ਲੰਘ ਜਾਂਦੇ ਹਾਈਵੇ ਦਾ ਤਾਂ ਕਰਕੇ ਇਹਨਾਂ ਨੂੰ ਇਹ ਰੋਡ ਨਹੀਂ ਪਤਾ ਲੱਗਦਾ ਨਹੀਂ ਤਾਂ ਖੈਰ ਬਣਾ ਬਣ ਹੀ ਜਾਂਦਾ ਜਦੋਂ ਮਰਜ਼ੀ ਆ ਜਾਈਏ ਕਿੰਨਾ ਚਿਰ ਹੋ ਗਿਆ ਟੁੱਟਾ ਹੀ ਆ ਇਹ ਤਾਂ ਲੋਕਾਂ ਨੇ ਮਿੱਟੀ ਮੁੱਟੀ ਪਾ ਕੇ ਟੋਏ ਟਾਏ ਭਰੇ ਆ ਵਿਚਾਰੇ ਵਾਹ ਕਿਆ ਰੋਡ ਹੈ ਅਸੀਂ ਨਾ ਵੈਸੇ ਪਿੱਛੇ ਜਿਹੇ ਪਲੈਨ ਬਣਾ ਰਹੇ ਸੀਗੇ ਕਿ ਇੰਡੀਆ ਟੂਰ ਕਰਨਾ ਤਾਂ ਸ਼ੁਰੂ ਲੇਹ ਲਦਾਖ ਤੋਂ ਕਰਾਂਗੇ ਕਿਉਂਕਿ ਆਫ ਰੋਡਿੰਗ ਆ ਨਾ ਫੋਰਚੂਨਰ ਲਈ ਆਪਾਂ ਨਵੀਂ ਨਵੀਂ ਆਫ ਰੋਡਿੰਗ ਕਰਾਂਗੇ ਪਹਿਲਾਂ ਮੈਨੂੰ ਪਤਾ ਹੁੰਦਾ ਕਿ ਮੈਂ ਮਹੀਨਾ 2 ਹੋ ਗਿਆ ਲਈ ਨੂੰ ਆਪਾਂ ਪਹਿਲਾਂ ਹੀ ਆ ਜਿਹੜਾ ਰੋਡ ਆ ਸਾਦਿਕ ਤੋਂ ਫਿਰੋਜ਼ਪੁਰ ਵਾਲੇ ਤੇ ਆ ਜਾਂਦੇ ਹਨਾ ਇੱਦੂ ਆਫ ਰੋਡਿੰਗ ਕੀ ਹੋ ਸਕਦੀ ਤਸਵੀਰ ਵੇਖੋ ਗੱਡੀ ਭੱਜਣ ਡਈ ਗੱਡੀ ਸਾਡੀ ਯਾਰ ਕਮਾਲ ਆ ਨਾ ਇਹ ਰੋਡਾਂ ਦਾ ਯਾਰ ਮੰਤਰੀਆਂ ਮੁੰਤਰੀ ਨੂੰ ਵਾਕਿਆ ਨਹੀਂ ਦੀਦਾ ਤੁਹਾਡਾ ਮੈਂ ਹਿਸਾਬ ਲਾਇਆ ਇਹ ਅੱਜ ਤਾਂ ਨਹੀਂ ਨਾਲੇ ਰੋਡ ਟੁੱਟਾ ਵੀ ਕਈ ਸਾਲਾਂ ਤੋਂ ਕਈ ਸਰਕਾਰਾਂ ਹੀ ਬਦਲ ਗਈਆਂ ਇਹਦੇ ਤੇ ਵੇਖੋ ਕਿਹੜੀ ਸਰਕਾਰ ਸੁਣਦੀ ਇਹਦੀ ਜਾਣਾ 20 ਕਿਲੋਮੀਟਰ ਦਾ ਘੰਟਾ ਰਾਹ ਖਾਂਦਾ ਇਹ ਆ ਜੀ ਆਪਾਂ ਸ਼ਹਿਰ ਫਿਰੋਜ਼ਪੁਰ ਵਾਲੀ ਸਾਈਡ ਵਿਜਿਟ ਕਰ ਲਈ ਹੈ ਨਾ
ਤੇ ਫਿਰੋਜ਼ਪੁਰ ਵਾਲੀ ਸਾਈਡ ਵੀ ਜਿਹੜੇ ਕਰ ਲਈ ਹੈ ਵੀਡੀਓ ਤਾਂ ਨਹੀਂ ਚਲੋ ਮੈਂ ਬਣਾਈ ਵੈਚ ਸਾਈਡ ਦੀ ਅਤੇ ਹੁਣ ਜਾਂਦੇ ਹਾਂ ਆਪਾਂ ਜੀਰੇ ਏਜੰਸੀ ਵਾਲਿਆਂ ਦਾ ਫੋਨ ਆਇਆ ਇੱਕ ਤਾਂ ਵੀ ਕਸਟਮਰ ਆਇਆ ਹੁਣ ਉਹਨਾਂ ਕੋਲ ਗੱਡੀ ਗੁੱਡੀ ਪਾਉਣੀ ਹੈ ਤਾਂ ਉਹ ਸ਼ੇਕ ਹੋ ਜਾਂਦੇ ਆ ਅਤੇ ਨਾਲੇ ਮੇਰਾ ਇਰਾਦਾ ਵੀ ਐਡ ਬਲਿਊ ਇਹਦੇ 'ਚ ਐਡ ਕਰਵਾ ਹੀ ਦਈਏ ਹੈ ਨਾ ਕਿਉਂਕਿ ਵਾਰਨਿੰਗ ਜੀ ਆਈ ਜਾਂਦੀ ਲੱਭਤੀ ਜਗਾਈ ਜਾਂਦੀ ਪਤਾ ਨਹੀਂ ਹੁੰਦਾ ਇਹਦਾ ਵੈ ਕਿੱਦਾਂ ਵਿਚਾਰ ਚੱਲੂਗੀ ਅਤੇ ਚਲੋ ਨਿਕਲਦੇ ਆਪਾਂ ਫਿਰੋਜ਼ਪੁਰ ਤੋਂ ਅਤੇ ਚੱਲਦੇ ਫਿਰ ਏਜੰਸੀ ਜੀਰੇ ਅਤੇ ਐਡ ਬਲਿਊ ਇਹਦੇ 'ਚ ਕਰਾਉਣੇ ਐਡ ਆਪਾਂ ਪਹੁੰਚ ਗਏ ਹਾਂ ਜੀਰੇ ਇਹ ਅੱਜ ਜੀਰੇ ਦਾ ਮੇਨ ਚੌਂਕ ਹੈ ਨਾ ਇਹ ਰਿਹਾ ਹੈ ਨਾ ਅਤੇ ਇੱਥੋਂ ਜਾਣਾ ਆਪਾਂ ਏਜੰਸੀ ਪਹਿਲਾਂ ਜਾਵਾਂਗੇ ਟੋਆਟਾ ਦੀ ਏਜੰਸੀ ਫੋਨ ਆਇਆ ਸੀ ਅਤੇ ਫਿਰ ਖਾਂਦੇ ਹਾਂ ਕੁਛ ਗੱਲ ਕਰਦੇ ਹਾਂ ਕਿ ਤੁਹਾਨੂੰ ਸੁਣਾਉਣੀ ਹੋਰ ਵਧੀਆ ਹੀ ਗੱਲ ਜੁੜੇ ਰਹੋ ਤੁਹਾਨੂੰ ਪਤਾ ਹੀ ਆਪਾਂ ਪਹੁੰਚ ਗਏ ਜੀਰੇ ਹੈ ਨਾ ਅਤੇ ਅੱਜ ਫਿਰ ਆਪਣਾ ਸਫ਼ਰ ਸੀਗਾ ਮਾਲਵੇ ਏਰੀਏ ਦੇ ਸ਼ਹਿਰ ਤੁਹਾਨੂੰ ਪਤਾ ਹੀ ਅੱਗੇ ਦਲਵਾ ਮਲੋਟ ਮੁਕਤਸਰ ਫਿਰੋਜ਼ਪੁਰ ਵੀ ਚਲੋ ਮਾਲਵੇ 'ਚ ਹੀ ਆ ਗਿਆ ਅਤੇ ਬਠਿੰਡਾ ਵੀ ਅਤੇ ਅੱਜ ਤੁਹਾਨੂੰ ਪਤਾ ਵਾ ਫਿਰ ਆਪਾਂ ਸਵੇਰ ਦਾ ਕੁਛ ਨਹੀਂ ਖਾਧਾ ਜੇ ਦੇ ਵਾਲੇ ਪਕੌੜੇ ਨਾ ਮਿਲਦੇ ਤਾਂ ਅੱਜ ਫਿਰ ਭੁੱਖੇ ਸੀਗੇ ਚਲੋ ਥੋੜ੍ਹੇ ਜਿਹੇ ਸ਼ਰਮ ਸ਼ਰਮ ਵੀ ਦੋ ਚਾਰ ਖਾ ਲਏ ਫਿਰ ਹੁਣ ਵਾਲੇ ਵੀ ਨਹੀਂ ਖਾ ਸਕਦੇ ਨਾ ਅਗਲੇ ਨੇ ਹੁਣ ਸੁਲਾ ਮਾਰ ਹੀ ਲਈ ਦਿੰਦੇ ਨਾ ਆਪ ਨੂੰ ਤਾਂ ਸ਼ਰਮ ਚਾਹੀਦੀ ਆ ਅਤੇ ਥੋੜ੍ਹੇ ਥੋੜ੍ਹੇ ਖਾ ਤਾਂ ਲੈ ਹੈ ਨਾ ਮਤਲਬ ਟਾਈਮ ਹੁਣ 6 ਵਜਣ ਵਾਲੇ ਹੋ ਗਏ ਸ਼ਾਮ ਦੇ ਅਤੇ ਆਪਾਂ ਜੀਰੇ ਪਹੁੰਚ ਗਏ ਹਾਂ ਦਰਅਸਲ ਰੀਜ਼ਨ ਕੀ ਆ ਨਹੀਂ ਖਾਧਾ ਜਾਂਦਾ ਕਿਉਂਕਿ ਬਾਜ਼ਾਰ ਦੇ ਵਿੱਚ ਵੜਨ ਨੂੰ ਦਿਲ ਨਹੀਂ ਕਰਦਾ ਟਾਈਮ ਬਹੁਤ ਲੱਗ ਜਾਂਦਾ ਟਾਈਮ ਉਹਨਾਂ ਕੋ ਹੁੰਦਾ ਵਾ ਅਤੇ ਜੇ ਰੋਡ ਦੇ ਉੱਪਰ ਕੋਈ ਢਾਬਾ ਜਾਂ ਕੋਈ ਮਤਲਬ ਕੋਈ ਵੀ ਫੂਡ ਚੈਨ ਜਿਹੜਾ ਕੋਈ ਵੀ ਕੋਈ ਬਰਗਰ ਪੀਜ਼ਾ ਕੁਛ ਵੀ ਮਤਲਬ ਲਾ ਲਓ ਵੀ ਉੱਪਰ ਰੋਡ 'ਤੇ ਕੋਈ ਆਉਂਦਾ ਨਹੀਂ ਅਤੇ ਇਸ ਕਰਕੇ ਫਿਰ ਭੁੱਖੇ ਤਾਂ ਮਰਨਾ ਹੀ ਸੀ ਅਜੇ ਚਲੋ ਕੋਈ ਨਹੀਂ ਆਪਾਂ ਜਾ ਕੇ ਏਜੰਸੀ 'ਤੇ ਫਿਰ ਖਾਂਦੇ ਹਾਂ ਕੁਛ ਨਾ ਕੁਛ ਪਹੁੰਚੇ ਹਾਂ ਟੋਆਟਾ ਦੀ ਏਜੰਸੀ 'ਤੇ ਇਹ ਇੱਕ ਫੋਰਚੂਨਰ ਖੜ੍ਹੀ ਆਈ ਅਤੇ ਆਪਣੇ ਲਈ ਫੋਰਚੂਨਰ ਮੈਂ ਚੇਂਜ ਕਰਨ ਲੱਗੇ ਉਹਨੂੰ ਕਰ ਲਈਏ ਬਸ ਇਹਦੇ 5-7 ਲੱਖ ਰੁਪਈਆ ਦੇ ਜਾਓ ਹੋਰ ਅਤੇ ਇਹ ਲੈ ਜਾਓ ਫੋੜੂ ਰੱਖ ਜਾਂਦੇ ਸੀ ਅੱਛਾ ਝੂਠਾ ਜ਼ਿਆਦਾ ਦੇ ਦਾਂਗੇ ਗੱਲ ਨਹੀਂ ਵੈਸੇ ਇਹਦੇ 'ਚ ਉਹ ਆਪਣੇ ਵਾਲੀ ਤੁਸੀਂ ਵੇਖੀ ਹੈ ਨਾ ਅਤੇ ਇਹਦੇ 'ਚ ਫਰਕ ਕੀ ਆ ਲਾਈਟਾਂ ਦਾ ਗ੍ਰਿਲ ਦਾ ਇੰਟੀਰੀਅਰ ਦਾ ਐਡਾ ਜ਼ਿਆਦਾ ਹੈ ਨਹੀਂ ਅਤੇ ਬੈਕ ਸਾਈਡ ਤੋਂ ਤੁਹਾਨੂੰ ਮੈਂ ਦਿਖਾ ਦਿੰਦਾ ਵਿੱਚੋਂ ਸੇਮ ਹੈ ਬੈਠ ਕੇ ਦੇਖਿਆ ਕੋਈ ਐਡਾ ਫਰਕ ਨਹੀਂ ਆ ਆਹ ਗ੍ਰਿਲ ਆ ਇੱਕ ਉੱਤੇ ਇਹਦੀ ਛੱਤ ਬਲੈਕ ਉਹ ਵੀ ਟੇਪਿੰਗ ਹੋਈ ਵੀ ਆ ਅਤੇ ਜਾਂ ਇਹਦੇ 'ਚ ਆਹ ਪਿਆਨੋ ਬਲੈਕ ਆਉਂਦਾ ਵਾ ਬਾਕੀ ਤਾਂ ਸਾਰਾ ਕੁਛ ਠੀਕ ਹੀ ਹੈਗਾ ਨਾ ਵਿੱਚੋਂ ਸੇਮ ਬੈਕ ਸਾਈਡ ਵੀ ਉਹ ਆ ਥੋੜ੍ਹਾ ਜਿਹਾ ਇੰਟੀਰੀਅਰ ਦਾ ਚਲੋ ਸ਼ੀਟਾਂ ਦਾ ਕਲਰ ਤਾਂ ਹੀ ਆ ਬਾਕੀ ਸਾਰਾ ਕੁਛ ਸੇਮ ਹੀ ਹੈ ਇਹਦੇ 'ਚ ਕੁਛ ਫਰਕ ਨਹੀਂ ਹੈਗਾ ਕਿ ਇਹਦੇ 'ਚ ਵਾਇਰਲੈਸ ਚਾਰਜਸ ਆਉਂਦਾ ਬਾਕੀ ਤਾਂ ਮੈਨੂੰ ਲੱਗਦਾ ਕੋਈ ਸੇਮ ਹੀ ਆ ਸਾਰਾ ਕੁਛ ਅਲਾਈ ਦਾ ਹਾਂ ਇਹਦੇ ਅਲਾਈ ਦਾ ਫਰਕ ਆਪਣੇ ਵਾਲੇ ਉਹਦਾ ਅਲਾਈ ਅਲੱਗ ਡਿਜ਼ਾਇਨ ਇਹਦਾ ਆ ਇਹਦਾ ਇਹਦਾ ਅਲਜੈਂਟ ਦਾ ਆਉਂਦਾ ਹਾਂ ਥੋੜ੍ਹੀ ਉੱਚੀ ਨਹੀਂ ਤਾਂ ਉਹ ਗਾਹ ਕਰ ਲਓ ਜਿਹੜੀ ਬੱਤੀ ਆਉਂਦੀ ਸੀ ਉਹ ਹਟ ਗਈ ਆ ਹੈਡ ਬਲੂ ਪੈ ਗਿਆ ਪੂਰੇ 1,000 ਤੇ 80 ਰੁਪਈਆਂ ਦਾ ਇਹਦੇ 'ਚ ਥੋੜ੍ਹਾ ਵੱਧ ਗਿਆ ਪਹਿਲਾਂ 1,000 ਤੋਂ ਘੱਟ ਹੀ ਪਿਆ ਪਰ ਇਹ ਇੱਕ 5,000 ਕਿਲੋਮੀਟਰ ਪਿੱਛੇ 1,000 ਰੁਪਏ ਦਾ ਜਿਹੜਾ ਇਹ ਵੱਖਰਾ ਖਰਚਾ ਵਾ ਨਾ ਅਤੇ ਠੀਕ ਆ ਬਾਕੀ ਬਾਈ ਹਰਾਂ ਨੇ ਗੱਡੀ ਟਰਾਈ ਲੈਣੀ ਸੀ ਵੇਖਣੀ ਸੀ ਨਾ ਉਹ ਤਰਨ ਹਰੀ ਕਹਿ ਦੋ ਸੀ ਅਤੇ ਉਹਨਾਂ ਨੇ ਟਰਾਈ ਲੈ ਲਈ ਗੱਡੀ ਦੀ ਅਤੇ ਵੀ ਨਹੀਂ ਅਲਜੈਂਡਰ ਲੈਣੀ ਤਾਂ ਆਪਾਂ ਨਹੀਂ ਲੈਣੀ ਦਰਅਸਲ ਉਹ ਤਾਂ ਹੀ ਆਏ ਸੀ ਉਹਨਾਂ ਨੇ ਵੇਖਣੀ ਅਲਜੈਂਡਰ ਨਾਲ ਖਿਲਾਰ ਕੇ ਵੀ ਕਿਹੜੀ ਗੱਡੀ ਲਈਏ ਅਤੇ ਚਲੋ ਚੱਲਦੇ ਹਾਂ ਪਹਿਲਾਂ ਤਾਂ ਭੁੱਖ ਲੱਗੀ ਆ ਅਤੇ ਕੁਛ ਨਾ ਕੁਛ ਲੱਗੀ ਤਾਂ ਨਹੀਂ ਖਾ ਲਈਏ ਕਿਉਂਕਿ ਖਾਣਾ ਤਾਂ ਜ਼ਰੂਰੀ ਪੈਣਾ ਹੀ ਹੁਣ ਫਿਰ ਚਾਹ ਪੀ ਬੁਰਾ ਹਾਲ ਹੋਇਆ ਵੈਸੇ ਕੌਫੀ ਪੀ ਲਈ ਕਿਤੇ ਕੁਛ ਖਾ ਲਿਆ ਕਿਤੇ ਪੀ ਕੇ ਵੀ ਢਿੱਡ ਭਰ ਜਾਂਦਾ ਮੈਂ ਹਿਸਾਬ ਲੈ ਹੈ ਨਾ ਆਪਾਂ ਪਹੁੰਚ ਗਏ ਜੀ ਚਾਏ ਸੂਟਾ ਬਾਰ ਵਾਲਿਆਂ ਦੇ ਹੈ ਨਾ ਅਤੇ ਚਲੋ ਚੱਲਦੇ ਅੰਦਰ ਤਾਂ ਖਾਈਏ ਕੁਛ ਹੁਣ ਭੁੱਖ ਜੀ ਤਾਂ ਵਾਹਵਾ ਲੱਗੀ ਹੈ ਆ ਗਏ ਆਪਣੇ ਰੈਪ ਅਤੇ ਟਾਈਮ ਵੇਖ ਲਓ 6:36 ਹੋ ਗਏ ਅਤੇ ਭੁੱਖ ਬਹੁਤ ਲੱਗੀ ਹੋਈ ਆ ਉਹਨਾਂ ਨੇ ਖਾ ਕੇ ਪੇਟ ਪੂਜਾ ਕਰਕੇ ਅਤੇ ਟਾਈਮ ਹੋ ਗਿਆ 7 ਦਾ ਅਤੇ ਆਪਾਂ ਚੱਲਿਆ ਕਰੇ ਪਹਿਲਾਂ ਥੋੜ੍ਹਾ ਸੁੱਕਿਆ ਵਾਲੇ ਕੰਮ ਹੈ ਇੱਕ ਥੋੜ੍ਹਾ ਜਿਹਾ ਮਿੱਟੀ ਪਾਉਣੀ ਹੈ ਫੈਕਟਰੀ ਉੱਧਰ ਜਾਣਾ ਵਾ ਅਤੇ ਅੱਜ ਦਾ ਵਲੌਗ ਵੀ ਆਪਾਂ ਘਰੇ ਜਾ ਕੇ ਸਮਾਪਤ ਕਰਾਂਗੇ ਅਤੇ ਅੱਜ ਠੀਕ ਆ ਦੇਣਾ ਸਾਰਾ ਦਿਨ ਤੁਸੀਂ ਵੇਖ ਲਿਆ ਸਾਰੇ ਜਾਣੇ 440 ਹੀ ਰਹਿ ਹੈ ਨਾ ਅਤੇ ਕੱਲ੍ਹ ਦਾ ਪਲੈਨ ਸ਼ਾਇਦ ਲੋਕ ਰਵਾਂਗੇ ਅਤੇ ਪਰਸੋਂ ਫਿਰ ਤੁਹਾਨੂੰ ਇੱਕ ਬਹੁਤ ਹੀ ਵਧੀਆ ਦਿਨ ਹੋਊਗਾ ਅਤੇ ਪਰਸੋਂ ਤਾਂ ਆਪਾਂ ਸ਼ੁਰੂਆਤ ਕਰ ਰਹੇ ਹਾਂ ਜੀ ਜਿਹੜਾ ਮਤਲਬ ਪੂਰੀਆਂ ਕੋਟੀਆਂ ਦੇ ਵੀਡੀਓ ਸ਼ਾਇਦ ਪਰਸੋਂ ਦਾ ਚੌਥੇ ਜਾਣਾ 2 ਦਿਨਾਂ ਦੇ ਵਿੱਚ ਆਪਾਂ ਨਿਕਲਾਂਗੇ ਕਿਸੇ ਨਾ ਪਾਸੇ 3-4 ਕੋਟੀਆਂ ਦੀ ਫੁੱਲ ਵੀਡੀਓ ਬਣਾਉਣੀ ਹੈ ਅਤੇ ਉਹ ਵੀ ਜਲਦੀ ਤੁਹਾਡੇ ਕੋਲ ਆਉਣੀ ਸ਼ੁਰੂ ਹੋ ਜਾਣੀ ਹੈ ਜਿੱਦਾਂ ਤੁਸੀਂ ਅੱਜ ਬੇਲੀ ਪਕਾਈ ਸੀ ਤੁਹਾਨੂੰ ਇੱਦਾਂ ਹੀ ਆਪਾਂ ਪੂਰੇ ਮਤਲਬ ਘਰ ਦੀ ਵੀਡੀਓ ਬਣਾਇਆ ਕਰਾਂਗੇ ਅਤੇ ਸੋਹਣੇ ਸੋਹਣੇ ਘਰ 'ਤੇ ਵਧੀਆ ਵਧੀਆ ਡਿਜ਼ਾਈਨ ਦਿਖਾਵਾਂਗੇ ਅਤੇ ਜੁੜੇ ਰਹੋ ਵਲੌਗ ਦੇ ਨਾਲ ਅਤੇ ਸ਼ੇਅਰ ਜ਼ਰੂਰ ਕਰਦੇ ਕੋਲ ਚੈਨਲ ਜ਼ਰੂਰ ਸਬਸਕ੍ਰਾਈਬ ਕਰੋ ਨਾ ਚਲੋ ਬਾਕੀ ਘਰੇ ਜਾ ਕੇ ਆਪਾਂ ਕਰਦੇ ਹਾਂ ਵਲੌਗ ਦਾ ਐਂਡ